एक बार फिर सारे प्रभु यीशु के नाम जय हो। अज की जेडे मसले ते मैं लाई हुए असी सारे जानते हैं, एक बड़ी अग झुलसी पई आ काफी लंबे समय तो मणिपुर, मणिपुर के विच जो साडे मसीह लोगों का हो रहा बड़ा ही शर्मसार कर देने वाली करतूत जो गुंडिया वालों की जा रही ने, और हुण ते हद ही टप गई कि दो जिहड़ियां भैण जिन्हां नूं नमन करके बाजार च भजाया गया, फिर उन्होंने नाल रेप किया गया, समूहिक बलात्कार किया गया। यह मैं कहना कि साडे माननीय प्रधानमंत्री जी नरेंद्र मोदी जी ये उस समाज के नाल बलात्कार नहीं होया, यह पूरे देश के नाल देश नूं समझ लो शर्मसार कर देने वाला बलात्कार होया, और तुहाडी चुप्पी ने बहुत बुरा हाल किया। जे इहो तुसीं सख्त कदम चुके हो, जे इहो काम किसी होर कम्यूनिटी के किसी बंदे दे नाल किसी लेडीज़ दे नाल होया हुंदा, उन्होंने अगो जिहड़े हालात करने सी, जिहड़े दंगे फसाद कई कुछ अगो करना सी, फिर तुसीं बड़ी छेती एक्शन लैणा सीगा। साडा कसूर इन्ना कि असीं शांति पसंद लोग आ, असीं साडा वचन सानूं दसदा कि असीं शांत रहीए, असीं प्यार वंडीए, साडा कसूर इन्ना। और मेरी बेनती अपने भाईचारे के लोगों को भी कि असीं भी हुण दलदल चों बाहर आ जाइए, जिहड़ी 75 साल तो साडे नाल सानूं तरह तरह दीआं स्कीमां बना के योजनावां बना के साडे लोगों नूं साडे कम्यूनिटी नूं दलदल दे विच तसिया जांदा। मैं अक्सर एक गल कहिंदा, साडी पंजाब पिछड़ फैडरेशन का गठन होया, असीं उदों भी कहा कि असीं एक झंडे ते इक डंडे थले आ जाइए, कुछ गलतियां साडे च भी होणगियां, असीं अपने आप नूं नहीं कहिंदे, पर फिर भी असीं ज्यादा कामयाब नहीं होए ओ एक झंडा ते इक डंडा बनाउण दे विच। मैं आप तुहानी साडे जोत गिर जी साडे होर भी भरा होर जथेबंदियां जिहड़ियां साडे नाल चलदियां, साडे दे कारण इहो जिहा कि असीं कदी इक इक जुट नहीं होए, पर अज मैं कहिंदा यार सानूं उह टौर, सानूं उह प्रधानगियां, सानूं उह कुर्सियां छड्डण दा समां है, अज सानूं इक ताकत विखाउण दा समां है। मैनूं किसे पत्रकार वीर ने अज सवाल किया, शायद कल मेरी डिबेट भी होगी, कि तुहाडी कम्यूनिटी दे नाल होण दा कारण की है, तो मैं बड़े स्पष्ट दे साफ लग्गा कि उहदे कारण असीं आप आ। सानूं कई वीर भरा फोन करदे पिंडां चों भाजी धरने लाउणे आ, कानून इदां दे बनाओ, कईआं नूं पता नहीं बेचारे कानून कितना बनने। मैं कहा मित्र भैया आज असीं कानून बनाउण दी व्यवस्था च नहीं हैगे, उत्थों तक तुसीं कदे किसे नूं बचा ही नहीं सके, जिते टेबल खड़का के तुसीं अपनी गल कर पाओ। ਜਿਨ੍ਹਾਂ ਦੇ ਅਸੀਂ ਆਏ ਅਸੀਂ ਇਹੋ ਰੌਲਾ ਪਾਉਂਦੇ ਹਾਂ, ਅਸੀਂ ਆਪਣੇ ਬੰਦੇ ਦੀਆਂ ਕਵੀਆਂ ਕੱਢਾਂਗੇ, ਆਪਣੇ ਬੰਦੇ ਦੀ ਇੱਕ ਕਵੀ ਨੂੰ ਅਸੀਂ 1000 ਗਾਸ ਲਵਾਂਗੇ, ਪਰ ਸਾਡੇ ਨਾਲ ਜੋ ਸ਼ੋਸ਼ਣ ਸਾਡਾ ਇਹਨਾਂ ਪਾਰਟੀਆਂ ਨੇ ਕੀਤਾ ਸੀ ਕਦੀ ਉਹਨਾਂ ਨੂੰ ਜਵਾਬ ਨਹੀਂ ਦਿੱਤਾ, ਕਿੰਨੀ ਦੇਰ ਚੁੱਪ ਰਹਾਂਗੇ। ਮੇਰੀ ਅੱਜ ਵੀ ਹੱਥ ਜੋੜ ਕੇ ਬੇਨਤੀ ਆ, ਮਣੀਪੁਰ ਦੇ ਵਿੱਚ ਜਿਹੜਾ ਹੋਇਆ ਇਹਨੂੰ ਜਵਾਬ ਦੇਣ ਦੀ ਲੋੜ ਆ, ਇੱਕ ਸ਼ਿਕਸ਼ ਵਿੱਚ ਦੀ ਲੋੜ ਆ। ਕੋਈ ਵੀ ਮੇਰਾ ਭਰਾ ਮੇਰੀ ਭੈਣ ਅਸੀਂ ਆਵਾਜ਼ ਇੱਕ ਬਣ ਕੇ ਗੂੰਜੇ ਅਸੀਂ ਉਹਦੇ ਨਾਲ ਚੱਲਾਂਗੇ, ਸਾਨੂੰ ਆਪਣੀ ਤਾਕਤ ਵਿਖਾਉਣ ਦੀ ਲੋੜ ਆ। ਤੁਸੀਂ ਇੰਨੀ ਵੱਡੀ ਗਿਣਤੀ 'ਚ ਹੋ ਕੇ ਵੀ ਅੱਜ ਬਹੁਤਾ ਤੁਸੀਂ ਸ਼ਾਂਤ ਕਿਉਂ, ਬਹੁਤਿਆਂ ਨੂੰ ਇੱਕ ਕਿਹੜਾ ਸਾਡੇ ਦਾ ਹੋਇਆ, ਅੱਜ ਉਹ ਭੈਣਾਂ ਦੇ ਨਾਲ ਨਹੀਂ ਜੇ ਮੂੰਹ ਤੋਂ ਜਵਾਬ ਨਾ ਮਿਲੇ। ਇਹ ਦੇਸ਼ ਦਾ ਇੱਕ ਹਿੱਸਾ ਹੀ ਮਣੀਪੁਰ, ਮਣੀਪੁਰ ਤੋਂ ਅੱਗ ਝੁਲਸਦੀ ਝੁਲਸਦੀ ਤੁਹਾਡੇ ਘਰਾਂ 'ਚ ਵੜਦੀ, ਜੇ ਤੁਸੀਂ ਆਪਣੇ ਆਪ ਨੂੰ ਮਜ਼ਬੂਤ ਨਾ ਕੀਤਾ, ਤੁਹਾਨੂੰ ਦੁਬਾਰਾ ਦੇ ਨਾਲ ਨਾਲ ਪਤਰਸ ਦੇ ਵਾਂਗ ਤਲਵਾਰ ਵੀ ਚੱਕਣੀ ਪਈ। ਮੈਨੂੰ ਬਹੁਤਾ ਮੈਂ ਪ੍ਰਚਾਰਕ ਨਹੀਂ ਆ, ਮੈਨੂੰ ਨਾ ਵਚਨ ਦਾ ਬਹੁਤਾ ਗਿਆਨ ਆ, ਪਰ ਮੈਂ ਇੱਕ ਗੱਲ ਕਹਿੰਦਾ, ਗੁੱਸੇ 'ਚ ਪ੍ਰਭੂ ਯੂਸੁਫ ਸੀ ਵੀ ਆਏ ਸੀਗੇ, ਉਹਨਾਂ ਨੇ ਵੀ ਗੁੱਸਾ ਵਿਖਾਇਆ ਸੀ। ਅਸੀਂ ਪੁੱਛ ਦੇ ਸਕਦੇ ਹਾਂ ਸਾਡਾ ਕਸੂਰ ਕੀ ਹੈ, ਸਾਡੇ ਨਾਲ ਇੱਦਾਂ ਦੇ ਕੰਮ ਕਿਉਂ ਨੇ। ਤੁਸੀਂ ਸਾਰੇ ਹੀ ਇੱਕ ਜੁੱਟ ਹੋਵੋ, ਔਰ ਮੈਂ ਪੰਜਾਬ ਪਿਛੜ ਫੈਡਰੇਸ਼ਨ ਵੱਲੋਂ ਬਤੌਰ ਪ੍ਰਧਾਨ ਮੈਂ ਆਪਣੀ ਟੀਮ ਦੇ ਨਾਲ ਗੱਲ ਕਰਾਂਗਾ, ਚੌਹਾਨ ਸਾਹਿਬ ਨਾਲ, ਜੋਤ ਗਿਰ ਜੀ ਨਾਲ, ਸਾਡੇ ਜ਼ਿਲ੍ਹਾ ਪ੍ਰਧਾਨ ਨਾਲ, ਸਾਡੇ ਸੈਕਟਰੀ ਸਭਾ ਨਾਲ, ਅਸੀਂ ਸਾਰੇ ਮਿਲ ਕੇ ਇੱਕ ਜਦ ਮੀਟਿੰਗ ਕਰਾਂਗੇ, ਉਹ ਇੱਕ ਵੱਡਾ ਪ੍ਰੋਟੈਸਟ ਕਰਾਂਗੇ ਕਿ ਦੇਸ਼ ਦੇ ਵਿੱਚ ਰਹਿ ਕੇ ਉਹ ਮਣੀਪੁਰ ਨਹੀਂ ਉਹ ਤੁਹਾਡੇ ਘਰਾਂ 'ਚ ਕੰਮ ਹੋਇਆ ਹੈ। ਆਪ ਆਪਣੀ ਅਣਖ ਨੂੰ ਜਗਾਓ, ਵਚਨ 'ਚ ਵੀ ਕਈ ਨਬੀ ਵਾਲੇ ਗੱਲ ਕਿਹਾ, ਹੇ ਯਹੋਵਾ ਮੈਂ ਤੇਰੀ ਅਣਖ ਨਾਲ ਸੜਿਆ ਪਿਆ ਵਾਂ। ਸਾਨੂੰ ਅਣਖ ਲਿਆਉਣੀ ਪੈਣੀ ਹੈ, ਤੁਸੀਂ ਸਾਰੇ ਹੀ ਉਹ ਡੋਰ ਆਪਾਂ ਛੱਡ ਦਈਏ, ਅਸੀਂ ਛੱਡ ਦਈਏ, ਸਾਡੇ ਇੱਕ ਦੂਜੇ ਦਾ ਮਤਭੇਦ ਹੋ ਸਕਦੇ ਨੇ, ਸਾਡੀ ਇੱਕ ਦੂਜੇ ਦਾ ਪ੍ਰਧਾਨਗੀਆਂ ਦੀ ਹੋ ਸਕਦੀ ਹੈ,
ਅਸੀਂ ਆਪਣੇ ਬੰਦੇ ਦੀ ਪ੍ਰਧਾਨਗੀ ਨੂੰ ਮਾਰਨ ਦੇ ਲਈ ਦੂਜੇ ਨੂੰ ਕੁਰਸੀ ਤੇ ਬਿਠਾ ਦਿੰਦੇ ਹਾਂ ਜਿਹੜਾ ਸਾਡਾ ਸ਼ੋਸ਼ਣ ਕਰਦਾ ਸਾਡੇ ਤੇ ਰਾਜ ਇਹ ਪਾਰਟੀਆਂ ਤਾਂ ਕਰ ਰਹੀਆਂ ਨੇ। ਮੈਂ ਕਿਹੜੀ ਪਾਰਟੀ ਦੀ ਤੁਸੀਂ ਗੱਲ ਕਰੋ ਜਿਹੜੀ ਤੁਹਾਡੀ ਆਵਾਜ਼ ਬਣਦੀ ਹੈ? ਕਿਹੜੀ ਪਾਰਟੀ ਜਿਹਨੂੰ ਦੱਸ ਦਿਓ ਅੱਜ ਕਿਸੇ ਵੀ ਪਾਰਟੀ ਦੀ ਸਮਝੋ ਜੇ ਤੁਹਾਡਾ ਸ਼ੋਸ਼ਣ ਹੋਇਆ ਉਹਦੇ ਜੁੜਿਆ ਤੁਸੀਂ ਆਪ ਦੀ, ਕਿਉਂਕਿ ਅਸੀਂ ਸਿਰਫ ਚੰਦ ਆਪਣੇ ਫਾਇਦਿਆਂ ਦੇ ਲਈ ਅਸੀਂ ਲੋਕਾਂ ਨੂੰ ਗੁਮਰਾਹ ਕਰਕੇ ਵੋਟਾਂ ਪਾਉਂਦੇ ਹਾਂ। ਪਿਛਲੀ ਜਿਹੜੀ ਮਹੀਨੇ ਪੰਜਾਬ 'ਚ ਵੀ ਏਦਾਂ ਦੇ ਮਾਹੌਲ ਬਣੇ, ਕਿਹੜੀ ਪਾਰਟੀ ਤੁਹਾਡੀ ਆਵਾਜ਼ ਬਣ ਕੇ ਗੁੱਜੀ ਆ? ਕੌਣ ਬੋਲਿਆ? ਕਿਹੜਾ ਐਮਐਲਏ ਬੋਲਿਆ? ਚਾਹੇ ਉਹ ਹਰਿਆ ਚਾਹੇ ਉਹ ਜਿੱਤਿਆ, ਐਮਐਲਏ ਐਮਐਲਏ ਆ। ਜਿੰਨੇ ਕੈਂਡੀਡੇਟ ਜਿੰਨੇ ਐਮਐਲਏ ਦੀ ਇਲੈਕਸ਼ਨ ਲੜੀ ਆ ਉਹਨੂੰ ਲੋਕ ਐਮਐਲਏ ਕਹਿੰਦੇ ਨੇ। ਕਿਹੜਾ ਬੋਲਿਆ? ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ। ਸੋ ਸਾਨੂੰ ਜਗਤ ਦੀ ਲੋੜ ਆ। ਬੜੇ ਦੁਖੀ ਹਿਰਦੇ ਦਾ ਮੈਂ ਕਹਿੰਦਾ ਕਿ ਉਹ ਬਲਾਤਕਾਰ ਪੂਰੇ ਦੇਸ਼ ਦਾ ਹੋਇਆ ਵਾ, ਉਹ ਭੈਣਾਂ ਦਾ ਨਹੀਂ, ਔਰ ਸਾਡੇ ਜਿਹੜੇ ਦੂਜੇ ਵੀ ਭਰਾ ਨੇ ਜਿਹੜੇ ਮਨੁੱਖਤਾ ਦੇ ਨਾਲ ਨੇ, ਚਾਹੇ ਕਿਸੇ ਵੀ ਭਾਈਚਾਰੇ ਦੇ ਨੇ, ਅਜੇ ਵੀ ਜੇ ਸਾਡੀ ਭਾਈਚਾਰੇ ਸਾਰੇ ਵਧੀਆ ਤੇ ਕੁਝ ਬੁੱਧੀਜੀਵ ਲੋਕ ਨੇ, ਇਹ ਚਾਹੁੰਦੇ ਨੇ ਕਿ ਸਭ ਤੋਂ ਪਹਿਲ ਜਿਹੜੀ ਆ ਉਹ ਇਨਸਾਨੀਅਤ ਨੂੰ ਦਿੱਤੀ ਜਾਏ ਕਿਸੇ ਕੌਮ ਨੂੰ ਨਹੀਂ। ਮੇਰੀ ਉਹਨਾਂ ਭਰਾਵਾਂ ਨੂੰ ਬੇਨਤੀ ਆ, ਸਾਡੀ ਇਸ ਲੜਾਈ ਦੇ ਵਿੱਚ ਸਾਡਾ ਸਾਥ ਦਿਓ, ਸਾਡਾ ਸਹਿਯੋਗ ਦਿਓ, ਕਿਉਂਕਿ ਧਰਮਾਂ ਦੀ ਰਾਜਨੀਤੀ ਇਹਨਾਂ ਪਾਰਟੀਆਂ ਨੇ ਕੀਤੀ ਆ, ਧਰਮਾਂ ਦੇ ਸਾਨੂੰ ਵੰਡਿਆ ਜੇ, ਔਰ ਜਿਹੜਾ ਕਮਜ਼ੋਰ ਵਰਗੇ ਆਪਣੇ ਲਈ ਜ਼ਿਆਦਾ ਜ਼ਿਆਦਾ ਤਸ਼ੱਦਦ ਕੀਤੇ ਨੇ। ਸੋ ਮੇਰੀ ਬੇਨਤੀ ਲਾਸਟ ਦੇ ਵਿੱਚ ਦੁਬਾਰਾ ਅਸੀਂ ਸਾਰੇ ਜਲਦੀ ਇੱਕ ਤਰੀਕ ਤੁਹਾਨੂੰ ਦਿੱਤੀ ਜਾਏਗੀ, ਇੱਕ ਸਮਾਂ ਤੁਹਾਨੂੰ ਦਿੱਤਾ ਜਾਏਗਾ, ਔਰ ਪੰਜਾਬ ਕਿਸਾਨ ਫੈਡਰੇਸ਼ਨ ਪੂਰੇ ਪੰਜਾਬ ਦੇ ਵਿੱਚ ਉਸ ਦਿਨ ਵੱਡੇ ਲੈਵਲ ਤੇ ਪ੍ਰੋਟੈਸਟ ਕਰੇਗੀ, ਤਾਂ ਜੋ ਸਾਡਾ ਜਵਾਬ ਜਿਹੜਾ ਵਾ ਉਹ ਇਸ ਸਰਕਾਰ ਨੂੰ, ਮੋਦੀ ਸਰਕਾਰ ਨੂੰ ਮਿਲੇ, ਬੀਜੇਪੀ ਸਰਕਾਰ ਨੂੰ ਮਿਲੇ, ਸੈਂਟਰ ਦੇ ਵਿੱਚ ਸਾਡੀ ਜਿਹੜੀ ਇਹ ਪਾਰਟੀ ਆ ਜਿਹਨੇ ਜਿੱਤੇ ਹਮੇਸ਼ਾ ਹੀ ਇਹ ਦੋਸ਼ ਅਲੱਗ ਲੱਗਦੇ ਰਹੇ ਨੇ ਕਿ ਘੱਟ ਗਿਣਤੀਆਂ ਦੇ ਖਿਲਾਫ ਇਹ ਸਰਕਾਰ ਆ, ਉਹ ਸਾਬਤ ਹੋ ਰਿਹਾ ਕਿ ਇਹ ਘੱਟ ਗਿਣਤੀ ਵਿਰੋਧੀ ਸਰਕਾਰ ਆ। ਸੋ ਸਾਨੂੰ ਮੂੰਹ ਤੋੜ ਜਵਾਬ ਦੇਣ ਦੀ ਲੋੜ ਆ। ਸਾਰੇ ਮੇਰੇ ਭਰਾ ਦੁਆ ਵੀ ਕਰੋ ਉੱਥੇ ਲੋਕਾਂ ਦੇ ਲਈ, ਕਈ ਵੀਡੀਓ 'ਚ ਵੀ ਅਸੀਂ ਵੇਖਦੇ ਹਾਂ ਤੇ ਸਾਡਾ ਹੌਸਲਾ ਵੀ ਵੱਧਦਾ ਕਿ ਉਹ ਜੰਗਲਾਂ 'ਚ ਜਾ ਕੇ ਘਰੋਂ ਬਕਾਰ ਹੋ ਕੇ ਵੀ ਦੁਆਵਾਂ ਕਰ ਰਹੇ ਨੇ, ਭਜਨ ਗਾ ਰਹੇ ਨੇ, ਉਹਨਾਂ ਦੇ ਉੱਤੇ ਯਹੋਵਾ ਦੀ ਵੋਟ ਇਸੇ ਤਰ੍ਹਾਂ ਬਣੀ ਰਹੇ। ਤੁਸੀਂ ਸਾਰੇ ਉਹਨਾਂ ਲਈ ਦੁਆ ਪ੍ਰਾਰਥਨਾ ਵੀ ਕਰੋ, ਜੇ ਆਪਾਂ ਕੁਝ ਨਹੀਂ ਕਰ ਸਕਦੇ ਤਾਂ ਪ੍ਰਾਰਥਨਾ ਤੇ ਕਰ ਹੀ ਸਕਦੇ ਹਾਂ, ਤੇ ਜਿਹੜੇ ਮਦਦ ਕਰ ਸਕਦੇ ਨੇ ਆਓ ਆਓ ਮਿਲ ਕੇ ਅਸੀਂ ਸਾਰੀ ਇੱਕ ਆਵਾਜ਼ ਬਣ ਕੇ ਗੂੰਜੀਏ, ਇੱਕ ਸੰਘਰਸ਼ ਕਰੀਏ ਜਿਹਦੇ ਨਾਲ ਬੀਜੇਪੀ ਸਰਕਾਰ ਦੀਆਂ ਮੁਹਿੰਮਾਂ ਹੱਲਦਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਮੇਰੀ ਬੇਨਤੀ ਆ। ਜੇ ਮੇਰੇ ਨਾਲ ਕਿਸੇ ਦੇ ਗੁੱਸੇ ਗਿਲੇ ਹੋ ਗਏ ਤੇ ਕਰਦਾ ਕੱਢ ਲਿਓ, ਪਰ ਇਹ ਲੜਾਈ ਦੇ ਵਿੱਚ ਆਪਾਂ ਇੱਕਜੁੱਟ ਹੋ ਜਾਈਏ ਤਾਂ ਪ੍ਰੇਮ ਫਾਰਮ ਤੇ ਆ ਜਾਈਏ। ਸਾਰਾ ਪ੍ਰਭੂ ਯਿਸੂ ਦੇ ਨਾਮ ਵਿੱਚ ਜੈ।